लेकिन उन्होंने मैं चाहता कि अपने बर्थडे से एक गिफ्ट करा कि एक कॉपी पेंसिल होए मतलब बच्चे अपने स्टडी नू लेके चलन। बहुत वधिया महसूस हो रहा है, बच्चे कह रहे बहुत मजा आ रहा, मतलब उन्होंने जी विशेज मिले वो अलग ही एक फीलिंग दे रही। बहुत मतलब कह सकते हैं कि एक दिल में सुकून मिले जी, मतलब करके बेटा कहता कि जी कुछ असं इस प्रकार करिए कि जो लोगों को मैसेज जान। तो मैं क्या बेटे इस तो वधिया की हो सकता है, सरकारी स्कूल च साडे अपने गरीब बच्चे ही पढ़ते हैं। सत श्री अकाल जी, स्वागत करते हैं स्काई न्यूज़ पंजाब ते, मैं राजेश अलूना। नवे तो नवे चेहरियां दे नाल और नवे तो नवे मुद्दियां दे नाल जो समाज दे विच जो जो गल्लां जो हुंदियां ने अपने चैनल दे माध्यम दे राही तुहाडे नाल रूबरू करते हाँ। सो अज हलका दीनानगर की गल करते हाँ। पहला दसना मुनाफे समझते हाँ कि अजकल दी जो नौजवान पीढ़ी है वह कोई भी सैलीब्रेशन लगा लो, कोई भी जितां दी कोई खुशी मनानी होए अपने यारां दोस्तां दे नाल जां पब्बां दे विच लगा लो जां कितें पार्टी अरेंज करते हैं। सो एक इदां दे शख्सियत नाल तुहानूं मिलान जा रहे हाँ कि एक बच्चा है 17-18 साल नियर अबाउट उहदी एज है, उस बच्चे ने जो अपना जन्मदिन है वह एक अनोखे तरीके दे नाल मनाया है। सो गलबात भी करते हाँ, साडे नाल उह नौजवान मौजूद है कि किदां दी भावना जिहड़ी है उसके दिल दे विच है कि जिहड़ा उसने ये उपराला किया है। साडे नाल नौजवान मौजूद है, गलबात करते हाँ। की नाम है तुहाडा? मेरा नाम साहिल है, मैं 18 साल का होया जी, ते मैं अपने SSM पढ़ता। साहिल बर्थडे मनाया है पर आम तौर पर वेखन नूं आंदा है कि जो बर्थडे ने वो बच्चे जिहड़े ने अपने यारां दोस्तां नाल जां मित्रां दे नाल जिहड़ा है वो सैलीब्रेट करते हैं, रेस्टोरेंटां दे विच लगा लो, पब्बां च लगा लो, पर तुहाडे वल्लों एक उपराला किया गया है, वह की उपराला है जी? मैं चाहता कि एक साडा डिफरेंट वे ना थोड़ा जिहा मनाया जाए क्योंकि दोस्तों नाल हर कोई करता है, लेकिन मैं चाहता है कि एक मतलब चिल्ड्रन बहुत पसंद ने ते उन्हां नाल मैं चाहता है कि एक अपनी सैलीब्रेशन करा ते उन्हां नूं एक मतलब वधिया तरीके नाल जिस तरह कॉपी पेंसिल वगैरह दे के मतलब इदा नॉर्मल ते सारे करते जिस तरह केक कट लिया जाके इदा कर लिया, लेकिन उन्हां नूं मैं चाहता सी कि अपने बर्थडे ते एक गिफ्ट करा कि एक कॉपी पेंसिल होए उहदे विच मतलब बच्चे अपने स्टडी नूं लैके चलन। तो बाकी ये सब कुछ मैं अपने पापा तो सीखा, पापा भी इदा ही करते आया तो थोड़ा उन्होंने मोटिवेशन नाल भी मैं इदा मतलब। तो साहिल जो उपराला किया है बर्थडे वाले दिन जो तुहाडे नाल क्लास फैलो ने तुहाडे यार दोस्त ने उन्हां वल्लों की मैसेज मिलिया तुहानूं कि बर्थडे सी तू मतलब साडे नाल नहीं मनाया बच्चे नाल, उन्हां वल्लों किदां दे जवाब तुहानूं सुणने? नहीं उन्होंने भी यही किया बहुत वधिया, बाकी कह रही सी मतलब कॉलेज आवेंगे थोड़ा बहुत करांगे, बाकी इदा ही हर साल इदा ही सैलीब्रेट करांगा मैं अपने बर्थडे बच्चों नाल, और कोई मतलब इस तरह स्टडी रिलेटेड चीज़ा लै गई कुछ कुछ ना कुछ मतलब इदा सोशली करांगा। लगता है कि जिहड़ा है उपराला किया है होर भी नौजवान जिहड़े ने इस तो प्रेरित होणगे, कोई यार दोस्त जिहड़े तुहाडे नाल ने किदां दा मैसेज जिहड़ा उह देना चाहुंदे? मैं तो यही कहना चाहना कि जिस तरह मेरे दोस्त है वह भी इस चीज़ तो मोटीवेट होए ने तो कह रहे हैं कि आप भी अपना बर्थडे इदे ही करांगे कि कॉपी पेंसिल वगैरह दे के हर बच्चे नू मतलब जो भी स्टडी की उन्हें जरूरत है वो दे के पूरी करांगे, ताकि इस मतलब अपना रेस्टोरेंट वगैरह तो हर कोई करता है, लेकिन वो बोल रहे कि नैक्सट टाइम तो आप भी इदा ही करांगे। एक वीडियो दे विच देखा जा रहा है कि उहदे विच जिहड़े स्कूल दे छोटे छोटे बच्चे ने मे बी प्राइमरी स्कूल सी ओ और बच्चे जिहड़े ने उत्थे साउंड सिस्टम लगा है क्लासरूम दे विच ओह नचदे पए ने, 18 साल तुहाडी उम्र होगी है, 18वां बर्थडे है और बर्थडे वाले दिन जिहड़ा है बच्चे नाल सांझा कीता जांदा, जदों बच्चे नचदे सी किदां दा महसूस होया उस वेले? बहुत वधिया महसूस हो रहा सी, बच्चे कह रहे बहुत मजा आ रहा, मतलब उहनां वल्लों जिहड़ी विशेज मिले ओह अलग ही एक फीलिंग दे रही, मतलब नॉर्मली सारे ने विश किया चलो, लेकिन जो उन्हां वालों विश किया गया वो बहुत ही मतलब एक हार्ट टचिंग ही मतलब हो गया जी, तो बहुत मजा आया, मतलब उत्थे टीचर्स ने विशेज दिती, स्टूडेंट्स इकट्ठे हो गए एकदम उन्होंने विशेज दिती, मतलब बहुत ही ज़्यादा मज़ा आया, मतलब एक अलग वे नाल बहुत मतलब कह सकते हैं कि एक दिल में सुकून मिले जी मतलब करके।
ਸੋ ਤੁਸੀਂ ਦੇਖਿਆ ਹੈ ਕਿ ਬੱਚਾ ਹੈ 18 ਸਾਲ ਦਾ ਹਲੇ ਔਰ ਜਿਹੜੀ ਕਹਿ ਲਓ ਕਿ ਨਮਰਤਾ ਵਾਲੀ ਜਿਹੜੀ ਚੀਜ਼ ਹੈ ਉਹਦੇ ਦਿਲ ਦੇ ਵਿੱਚ ਭਰੀ ਹੈ ਸੋ ਉਸ ਵੱਲੋਂ ਦੱਸਿਆ ਗਿਆ ਹੈ ਕਿ ਜੋ ਸੰਸਕਾਰ ਨੇ ਉਸਦੇ ਪਿਤਾ ਜੀ ਵੱਲੋਂ ਦਿੱਤੇ ਗਏ ਨੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਬੱਚੇ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ ਉਸਨੂੰ ਕਿੱਦਾਂ ਦੇਖਦੇ ਨੇ ਔਰ ਕੀ ਮੈਸੇਜ ਦੇਣਾ ਚਾਹੁੰਦੇ ਨੇ ਸਵਾਗਤ ਕਰਦੇ ਹਾਂ ਜੀ ਚੈਨਲ ਦੇ ਮੈਂ ਪਰਵਿੰਦਰ ਕੁਮਾਰ ਟਲੋਥਰਾ ਜੀ ਕੋਠੇ ਭੀਮ ਸਿੰਘ ਦੇ ਨਗਰ ਤੋਂ ਮੇਰੇ ਬੇਟੇ ਦਾ 18ਵਾਂ ਜਨਮ ਦਿਨ ਸੀ ਅਤੇ ਬੇਟਾ ਕਹਿੰਦਾ ਕਿ ਡੈਡੀ ਕੁਛ ਅਸੀਂ ਇਸ ਪ੍ਰਕਾਰ ਕਰੀਏ ਕਿ ਜਿਹੜੇ ਲੋਕਾਂ ਨੂੰ ਮੈਸੇਜ ਜਾਣ ਅਤੇ ਮੈਂ ਕਿਹਾ ਬੇਟੇ ਇਸ ਤੋਂ ਵਧੀਆ ਕੀ ਹੋ ਸਕਦਾ ਸਰਕਾਰੀ ਸਕੂਲ 'ਚ ਸਾਡੇ ਆਪਣੇ ਗਰੀਬ ਬੱਚੇ ਹੀ ਪੜ੍ਹਦੇ ਹੈ ਨਾ ਕਿ ਕੋਈ ਹਾਈ ਫਾਈ ਪੜ੍ਹਦੇ ਹੈ ਆਪਣੇ ਬੱਚਿਆਂ 'ਚ ਹੀ ਆਪਾਂ ਸੈਲੀਬ੍ਰੇਟ ਕਰਦੇ ਹਾਂ ਸਭ ਤੋਂ ਵਧੀਆ ਰਹੇਗਾ ਅਤੇ ਅਸੀਂ ਆਪਣੇ ਪ੍ਰਾਇਮਰੀ ਸਕੂਲ 'ਚ ਪਲੱਸ ਆਂਗਨਵਾੜੀ ਦੇ ਬੱਚਿਆਂ ਦੇ ਨਾਲ ਰਲ ਕੇ ਪ੍ਰੋਗਰਾਮ ਕੀਤਾ ਬਹੁਤ ਹੀ ਮਜ਼ਾ ਆਇਆ ਇੰਨਾ ਸਕੂਨ ਸ਼ਾਇਦ ਅਸੀਂ ਕਿਸੇ ਪੈਲਸ ਜਾਂ ਕਿਸੇ ਹੋਸਟਲ 'ਚ ਕਰਦੇ ਅਤੇ ਨਹੀਂ ਆਉਂਦਾ ਜਿੰਨਾ ਕਿ ਸਾਨੂੰ ਆਪਣੇ ਬੱਚਿਆਂ ਆਪਣੇ ਗਰੀਬ ਤਬਕੇ ਦੇ ਬੱਚਿਆਂ ਨਾਲ ਬੜੀ ਖੁਸ਼ੀ ਬਣਾਈ ਇੰਨੀ ਹੱਦ ਤੋਂ ਵੱਧ ਖੁਸ਼ੀ ਹੋਈ ਉਹ ਟੀਚਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਬਾਕੀ ਬੱਚਿਆਂ ਕਿ ਇੰਨੇ ਖੁਸ਼ ਹੋਏ ਕਿ ਉਹਨਾਂ ਨੂੰ ਕਾਪੀ ਪੈਨ ਪੈਨਸਲ ਦਾ ਕੋਈ ਮੇਨ ਮੁੱਦਾ ਨਹੀਂ ਹੈ ਵੀ ਉਹਨਾਂ ਨੂੰ ਕੋਈ ਮਿਲਦੀ ਨਹੀਂ ਉਹਨੂੰ ਇੱਕ ਬਾਤ ਨਹੀਂ ਗੱਲ ਇਹ ਹੈ ਕਿ ਬੱਚਿਆਂ ਨੂੰ ਵਿੱਚ ਭਾਵਨਾ ਜਾਗੀ ਕਿ ਸਾਡੇ ਸਕੂਲ 'ਚ ਪ੍ਰਾਇਮਰੀ ਸਕੂਲਾਂ 'ਚ ਵੀ ਉੱਥੇ ਦੇਖਿਆ ਬੜਾ ਕੁਛ ਲੱਗਾ ਜੀ ਇੰਨਾ ਵਧੀਆ ਮੈਂ ਕਹਿੰਦਾ ਜੀ ਬੱਚੇ ਜਿਹੜੇ ਸਕੂਲ ਦੂਸਰੇ ਪ੍ਰਾਈਵੇਟ ਉਹਨਾਂ ਤੋਂ ਬੈਸਟ ਬੱਚਿਆਂ ਦਾ ਡਿਸਪਲਿਨ ਸੀ ਬਿਲਕੁਲ ਐਨ ਬੈਠੇ ਆਰਾਮ ਨਾਲ ਬੱਚਿਆਂ ਨੇ ਬਹੁਤ ਇੰਜੋਏ ਕੀਤਾ ਬੱਚਿਆਂ ਦੇ ਕਾਪੀਆਂ ਪੈਨਸਲਾਂ 'ਤੇ ਕੋਈ ਮੁੱਦਾ ਨਹੀਂ ਵੀ ਉਹਨਾਂ ਨੂੰ ਦੇਣ ਨਾਲ ਵੀ ਹੋਇਆ ਸਾਨੂੰ ਪਰ ਬੱਚਿਆਂ ਸਕੂਨ ਬਹੁਤ ਮਿਲਿਆ ਕਹਿੰਦੇ ਅੰਕਲ ਜੀ ਸਾਡੇ ਸਕੂਲ 'ਚ ਅੱਜ ਪਹਿਲੀ ਵਾਰੀ ਕਿਸੇ ਨੇ ਇਸ ਤਰ੍ਹਾਂ ਕੀਤਾ ਅਤੇ ਅਸੀਂ ਵੀ ਅਸੀਂ ਸੋਚਾਂਗੇ ਜਦੋਂ ਸਾਡਾ ਜਨਮ ਦਿਨ ਹੋਏਗਾ ਅਸੀਂ ਆਪਣੇ ਘਰ 'ਚ ਨਹੀਂ ਅਸੀਂ ਆਪਣੇ ਸਕੂਲ 'ਚ ਹੀ ਮਨਾਵਾਂਗੇ ਬਲਵਿੰਦਰ ਜੀ ਆਮ ਤੌਰ 'ਤੇ ਵੇਖਿਆ ਜਾਂਦਾ ਹੈ ਕਿ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਉਹ ਮਤਲਬ ਆਪਣਾ ਜਨਮ ਦਿਨ ਜੋ ਹੈ ਉਹ ਬਾਹਰ ਮਨਾਉਂਦੇ ਨੇ ਯਾਰਾਂ ਦੋਸਤਾਂ 'ਚ ਮਨਾਉਣਗੇ ਜਾਂ ਮਤਲਬ ਰੈਸਟੋਰੈਂਟਾਂ ਦੇ ਵਿੱਚ ਮਨਾਉਣਗੇ ਬਾਹਰ ਘੁੰਮਣ ਜਾਂਦੇ ਨੇ ਪਰ ਤੁਹਾਡੇ ਬੱਚੇ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਇੱਕ ਅਨੋਖਾ ਉਪਰਾਲਾ ਕੀਤਾ ਗਿਆ ਹੈ ਇਹਦੇ ਬਾਰੇ ਤੁਸੀਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੈਂ ਸਰ 27 ਸਾਲ ਆਰਮੀ 'ਚ ਰਿਹਾ ਮੈਂ ਆਪਣੇ ਬੱਚੇ ਨੂੰ ਇੰਨਾ ਟਾਈਮ ਆਪਣੇ ਵੱਲੋਂ ਨਹੀਂ ਦੇ ਪਾਇਆ ਮਹੀਨੇ ਦੀ ਛੁੱਟੀ ਆਉਣਾ 2 ਮਹੀਨੇ ਜਾਣਾ ਉਹ 'ਚ ਘੁੰਮਣਾ ਫਿਰਨਾ ਪਰ ਇਹ ਜਿਹੜਾ ਇਹ ਬੱਚੇ ਨੂੰ ਸੰਸਕਾਰ ਹੈ ਇਹ ਆਪਣੇ ਬਾਬੇ ਵੱਲੋਂ ਸ਼੍ਰੀ ਮੁਲਖ ਰਾਜ ਫੌਜੀ ਜਿਹੜੇ ਕੋਠੇ ਭੀਮ ਸਿੰਘ 'ਚ ਉਹ ਸਾਡੇ ਫਾਦਰ ਸਾਹਿਬ ਹੈ ਦਾਦਾ ਜੀ ਹੈ ਉਹਨਾਂ ਵੱਲੋਂ ਮਿਲੇ ਹੈ ਮੈਨੂੰ ਆਪ ਨਹੀਂ ਪਤਾ ਮੈਨੂੰ 2 ਸਾਲ ਹੀ ਸਿਰਫ ਅਜੇ ਰਿਟਾਇਰਮੈਂਟ ਹੋ ਕੇ ਆਇਆ ਪਰ ਇਹ ਬੱਚੇ ਨੇ ਜਿਸ ਤਰ੍ਹਾਂ ਕਿਹਾ ਮੈਂ ਕਿਹਾ ਬੇਟਾ ਜਿਸ ਦਾ ਤੁਹਾਨੂੰ ਚੰਗਾ ਲੱਗਦਾ ਉਸ ਪ੍ਰਕਾਰ ਨਾਲ ਕਰ ਇਹ ਜਿੰਨੀ ਵੀ ਇਹਨੂੰ ਸ਼ਿਕਸ਼ਾ ਦਿੱਤੀ ਗਈ ਹੈ ਇਹਦੀ ਦਾਦੇ ਦਾਦੇ ਵੱਲੋਂ ਦਿੱਤੀ ਗਈ ਹੈ ਜਾਂ ਪਰਿਵਾਰ ਵੱਲੋਂ ਮੈਂ ਤਾਂ ਇਹਨੂੰ ਬਸ ਸਾਲ 'ਚ ਮਹੀਨਾ ਜਾਂ 2 ਮਹੀਨੇ ਹੀ ਟਾਈਮ ਦੇ ਸਕਦਾ ਸੀ ਅਤੇ ਬੱਚਿਆਂ ਨੂੰ ਮੇਰਾ ਇਹੀ ਹੈ ਕਿ ਜਿਸ ਤਰ੍ਹਾਂ ਇਸ ਬੱਚੇ ਨੇ ਕੀਤਾ ਆਉਣ ਵਾਲੇ ਸਮੇਂ 'ਚ ਆਪਣੇ ਪਰਿਵਾਰ ਦੇ ਨਾਲ ਤਾਂ ਸਾਰੇ ਕਰਦੇ ਹੀ ਕਰਦੇ ਅਸੀਂ ਪਰਿਵਾਰ ਨਾਲ ਕਰਦੇ ਰਹੇ ਵੀ ਹੈ ਪਰ ਜੋ ਸਮਾਜ ਦੇ ਗਰੀਬ ਤਬਕੇ ਨਾਲ ਰਲ ਕੇ ਜੋ ਮਜ਼ਾ ਆਉਂਦਾ ਉਹ ਸ਼ਾਇਦ ਹੋਟਲਾਂ 'ਚ ਜਾਂ ਰੈਸਟੋਰੈਂਟਾਂ ਦੇ ਵਿੱਚ ਨਹੀਂ ਆਉਂਦਾ ਬੱਚੇ ਵੱਲੋਂ ਦੱਸਿਆ ਜਾ ਰਿਹਾ ਹੈ ਸਾਹਿਲ ਵੱਲੋਂ ਦੱਸਿਆ ਗਿਆ ਹੈ ਕਿ ਮੇਰੇ ਪਿਤਾ ਜੀ ਵੀ ਜਿਹੜੇ ਨੇ ਉਹ ਮਤਲਬ ਸਾਡੀ ਮਤਲਬ ਖਾਨਦਾਨੀ ਜਿਹੜੀ ਆਦਤ ਹੈ ਉਹ ਇਹ ਹੈ ਕਿ ਅਸੀਂ ਸਮਾਜ ਸੇਵੀ ਕੰਮਾਂ ਨੂੰ ਜਿਹੜਾ ਉਹ ਬੜਾਵਾ ਵੱਧ ਚੜ੍ਹ ਕੇ ਦਿੰਦੇ ਹਾਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਬੱਚੇ ਦੇ ਸਾਹਮਣੇ ਜਦੋਂ ਤੁਸੀਂ ਸਮਾਜ ਸੇਵੀ ਕੰਮ ਕਰਦੇ ਹੋ ਔਰ ਬੱਚੇ ਦੇ ਵਿੱਚ ਵੀ ਉਹ ਭਾਵਨਾ ਆਈ ਹੈ ਇਸ ਵੀਡੀਓ ਨੂੰ ਦੇਖਣ ਵਾਲੇ ਤਮਾਮ ਜਿਹੜੇ ਦਰਸ਼ਕ ਨੇ ਜਾਂ ਪੇਰੈਂਟਸ ਨੇ ਜਾਂ ਲਗਾ ਲਓ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੀ ਕੀ ਮੈਸੇਜ ਹੈ ਨੌਜਵਾਨ ਪੀੜ੍ਹੀ ਵਾਸਤੇ ਇਹੀ ਮੈਸੇਜ ਹੈ ਸਰ ਜੋ ਅਸੀਂ ਘਰ 'ਚ ਦੇਖਦੇ ਹਾਂ ਜਾਂ ਕਰਦੇ ਹਾਂ ਬੱਚੇ ਉਹੀ ਚੀਜ਼ ਨੂੰ ਦੇਖਦੇ ਆ ਅਸੀਂ ਗੁਰੂ ਨਾਭਾ ਦਾਸ ਜੀ ਦਾ ਜਨਮ ਦਿਹਾੜਾ ਹਰ ਸਾਲ ਮਨਾਉਂਦੇ ਹਾਂ ਅਤੇ ਹਰ ਸਾਲ ਚੌਂਕ ਦੇ ਵਿੱਚ ਕੇਕ ਕੱਟੀਦਾ ਸ਼ਾਇਦ ਬੱਚੇ ਨੂੰ ਉਸ ਚੀਜ਼ ਵੱਲ ਦੇਖ ਕੇ ਪਬਲਿਕ ਦੇ ਵਿੱਚ ਬੈਠ ਕੇ ਕਿ ਅਸੀਂ ਘਰ 'ਚ ਨਹੀਂ ਨਾ ਕਿਸੇ ਨੂੰ ਇਨਵਾਈਟ ਕਰੀਦਾ ਉਸ ਟਾਈਮ 100-200 ਬੰਦਾ ਜੋ ਰਸਤੇ ਵਿੱਚ ਆਉਂਦਾ ਜਾਂਦਾ ਸਾਰੇ ਬਾਬੇ ਜੀ ਦੇ ਗੁਣਗਾਣ ਗਾਉਂਦੇ ਆ ਉਹ ਦੇਖਦੇ ਆ ਕਿ ਇਹ ਕੀ ਪ੍ਰੋਗਰਾਮ ਦੱਸਿਆ ਨਹੀਂ ਤੁਸੀਂ ਕਿਤੇ ਨਾ ਕਿਤੇ ਬੱਚੇ ਨੂੰ ਮੋਟੀਵੇਸ਼ਨ ਮਿਲਦਾ ਜੀ ਠੀਕ ਹੈ ਤੇ ਜੋ ਘਰ 'ਚ ਪ੍ਰੋਗਰਾਮ ਹੁੰਦਾ ਜਾਂ ਅਸੀਂ ਸਮਾਜ ਦੇਖਦੇ ਹਾਂ ਅਤੇ ਮੈਂ ਸੋਚਦਾ ਵੀ ਸ਼ਾਇਦ ਅੱਜ ਇਸ ਬੱਚੇ ਨੇ ਕੀਤਾ ਕੱਲ੍ਹ 2 ਕਰੇਗਾ ਪਰਸੋਂ 3 ਕਰਨਗੇ ਆਸੇ ਆਸੇ ਸਮਾਜ 'ਚ ਅੱਛਾ ਮੈਸੇਜ ਆਏਗਾ ਸ਼ੁਕਰੀਆ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਸੋ ਤੁਸੀਂ ਦੇਖਿਆ ਹੈ ਕਿ ਪਿਤਾ ਵੱਲੋਂ ਵੀ ਜਿਹੜਾ ਹੈ ਉਹ ਦੱਸਿਆ ਗਿਆ ਹੈ ਕਿ ਮੇਰੇ ਵੱਲੋਂ ਵੀ ਜਿਹੜਾ ਹੈ ਉਹ ਸਮਾਜ ਸੇਵੀ ਕੰਮਾਂ ਨੂੰ ਜਿਹੜਾ ਵੱਧ ਚੜ੍ਹ ਕੇ ਅਸੀਂ ਮਤਲਬ ਹਿੱਸਾ ਲੈਂਦੇ ਹਾਂ ਪਰ ਇੱਕ ਜਦੋਂ ਇਹਨਾਂ ਦੇ ਜੋ ਗੁਰੂ ਜੀ ਨੇ ਗੁਰੂ ਨਾਭਾ ਦਾਸ ਜੀ ਨੇ ਉਹਨਾਂ ਦਾ ਜਦੋਂ ਬਰਥਡੇ ਹੁੰਦਾ ਹੈ ਉਹਨਾਂ ਦਾ ਜਨਮ ਦਿਹਾੜਾ ਆਉਂਦਾ ਹੈ ਤਾਂ ਚੌਂਕ ਦੇ ਵਿੱਚ ਜਿਹੜਾ ਹੈ ਉਹ ਕੇਕ ਕੱਟਿਆ ਜਾਂਦਾ ਹੈ ਕਿਤੇ ਨਾ ਕਿਤੇ ਬੱਚੇ ਨੂੰ ਉਹ ਮੋਟੀਵੇਸ਼ਨ ਮਿਲੀ ਹੈ ਕਿ ਕਿਉਂ ਨਾ ਮੈਂ ਵੀ ਆਪਣਾ ਜਨਮਦਿਨ ਜਿਹੜਾ ਹੈ ਉਹ ਇੱਕ ਅਨੋਖੇ ਤਰੀਕੇ ਦੇ ਨਾਲ ਮਨਾਵਾਂ ਸੋ ਇਸ ਵੀਡੀਓ ਦੇ ਨਾਲ
एक मैसेज देना चाहते हाँ कि इदा के जो उपराले नौजवान वालों किए जाते हैं ज माँ प्यो जोड़ा होंगे है उन्होंने संस्कार बच्चों के पेंदे ने इदा के तो नौजवान पीढ़ी जी है वह गलत राह तो बच के जोड़ा है वह सही दिशा के वल जाएगी। होर भी अपडेट अपने चैनल के माध्यम के राही तुम देंगे अपने सहयोगी राजन के नाल मैं राजेश अलूना स्काई न्यूज़ पंजाब दीनानगर।